हेलो स्टूडेंट्स बेटा, अज आप चैप्टर शुरू करना है हेलो अलकेन्स एंड हेलो अरीन्स। ठीक है, केड़ा चैप्टर शुरू करना? हेलो अलकेन एंड हेलो अरीन्स। ठीक है, सब तो पहला तो पता होना चाहिए हेलो अलकेन्स केड़े होंगे ते हेलो अरीन्स केड़े होंगे आ। जेड़े हेलो अलकेन्स होंगे इन्हों के बीच सिंपल चेन होंगी है। ठीक है, जिदा CH3Cl हो गया, कोई भी चेन इस तरह चेन है। ठीक है, ये अगे Cl लगा हुआ, ये हैलो अलकेन आ। ठीक है, तो हैलो अरीन्स केड़े होंगे? हैलो अरीन्स होंगे एरोमैटिक कंपाउंड, जिन्हों के बीच कि कंपाउंड जिन्हों के नाल हैलोजन भी लगे हुई है, तो उन्होंने नेचर केड़ा है? एरोमैटिक कंपाउंड आ। कि कंपाउंड आ? एरोमैटिक कंपाउंड आ। इन्नी चीज़ याद रखनी है, हैलो अरीन्स केड़े होंगे जिन्हों के बिच एरोमैटिक कंपाउंड के नाल हैलोजन लगी होंगी है, उन्होंने आप क्या बोलते पाए हैं? हैलो अरीन्स। ठीक है, इन्नी चीज़ याद रखनी है। तो अगे आप करनी है क्लासीफिकेशन बेस्ड अपॉन नंबर ऑफ हैलोजन एटम्स। ओके, ठीक है बेटा, आप फर्स्ट करना क्लासीफिकेशन बेस्ड अपॉन नंबर ऑफ हैलोजन एटम्स। ठीक है, सब तो पहला आ जाती है जिदा थोड़े को आ गया CH3X, मतलब कि कोई CH3 ग्रुप और Cl लगा हुआ है, इन्हें आप बोलेंगे मोनो हैलो अलकेन। क्या बोलेंगे? मोनो हैलो अलकेन। ठीक है, तो यदा नहीं, इन्हें आप एलकाइल हैलाइड भी बोल दें। होर क्या बोल दें? एलकाइल हैलाइड। यदि गल कर दे, मतलब कि जदों थोड़े कोई ऐदा करके ग्रुप लिखता RX, इनू अपन यदा नाम की बनिया? एलकाइल हैलाइड। एलकाइल मीनस आ वाला जो आर ग्रुप आ, कोई एलकाइल चेन आ। एक्स मीनस हैलोजन एटम आ। ठीक है, तो होर ये वाला हो जाता एक CH2Cl, CH2Cl मतलब कि एक कार्बन CH2 इथीन ग्रुप Cl लगा हुआ है। ठीक है, इन्हें आप बोलते हैं डाई हैलो अलकेन। क्या बोलते हैं? डाई हैलो एलकेन। एक तो थोड़ा कुछ डिफरेंशिएट कर दिना मैं, एक होंगे आ जैम हलाइट्स होंगे, एक होंगे आ विसिनल डाई हलाइट्स। ठीक है, एक होंगे आ जैम डाई हलाइट्स। जेडे जैम डाई हलाइट्स होने आ, जैम डाई हलाइट्स के बिच आ जाना आ जिदा CH2 इधर 3 लिख दो। जैम मतलब कि दोनों Cl इतने इतने अच एक ही आना है, दोनों के दोनों हैलोजन एटम एक ते लगे हुए, उन्होंने आप क्या बोलते पे हैं? जैम डाईहलाइड। तो जेडे विसिनल डाईहलाइड होंगे वह भी देख लो, विसिनल डाईहलाइड। जेडे विसिनल डाईहलाइड आते आते होंगे CH2CH2, एक इधर Cl है एक इधर Cl, इनू बोलते हैं विसिनल डाईहलाइड। ठीक है, इसे तरह आ जाते हैं, ये हो गया थोड़े को डाई हलाइड है। जे ट्राई हलाइड अगे आ जाए, ट्राई हलाइड्स केड़े होणगे? मैं बिल्कुल बेसिक तो चल रहा, ट्राई हलाइड केड़े होने हैं? ट्राई हलाइड होने हैं जिदा CH2X CHX CH2X, मतलब कि तीन हैलोजन कंपाउंड लगे हुए हैं, इनू आप क्या बोलते पाए हैं? ट्राई हलाइड। ठीक है, ये तो आप एलकाइल हैलाइड्स की गल की है, मतलब कि आप गल की हाले हैलो अलकेन्स की। जे गल हैलो अरीन्स की, ओच भी आप देख लें हैलो अरीन्स के बिच मोनो डाई केड़े हो। जे आप हैलो अरीन्स के बिच गल करिए मोनो सबसटीट्यूटड, मतलब कि मोनो हैलाइड की, मोनो हैलो अरीन की एक बनजीन रिंग आनी है। बनजीन रिंग नू कर दियो कंप्लीट इस तरह। ठीक है, इत्ते एक्स लगा होया, इनू बोलते हैं मोनो। जे आप डाई की गल करांगे डाई हैलाइड, डाई दे विच दो जगह एक्स लग सकती है। ठीक है, ये पोजिशन चेंज हो सकती है, तुहानू पता होना है। चलो मैं दस दिना फिर भी, एक एक्स ग्रुप इधर उपर लगा दियो, एक एक्स ग्रुप इधर लगा दियो। ठीक है, दो हैलोजन लगे हुए, इनू आप बोलेंगे डाई हैलो अरीन। क्या बोलेंगे? डाई हैलो अरीन।
ਇਹਦੇ ਵਿੱਚ ਹੁੰਦਾ, ਇਹਨੂੰ ਔਰਥੋ ਬੋਲਦੇ ਆ, ਔਰਥੋ ਡਾਈਹੈਲੋਅਰੀਨ। ਅਤੇ ਜੇ ਸ਼ਿਫਟਿੰਗ ਜਿਹੜੇ ਆ ਗਰੁੱਪ ਆ ਇਸ ਤਰ੍ਹਾਂ ਅਟੈਚ ਹੋਣੇ, ਐਕਸ ਗਰੁੱਪ ਇੱਧਰ ਅਟੈਚ ਆ, ਇੱਕ ਇੱਧਰ ਅਟੈਚ ਹੋ ਗਿਆ, ਠੀਕ ਹੈ, ਇਹਨੂੰ ਬੋਲ ਦਿੰਦੇ ਆ ਮੈਟਾ, ਠੀਕ ਹੈ। ਅਤੇ ਅੱਗੇ ਇੱਕ ਹੋਰ ਹੁੰਦਾ ਇਸ ਤਰ੍ਹਾਂ, ਅਤੇ ਇਹਨੂੰ ਬੋਲ ਦਿੰਦੇ ਆ ਆਪਾਂ ਪੈਰਾ, ਇਹਨੂੰ ਕਿਆ ਬੋਲ ਦਿੰਦੇ ਆ ਪੈਰਾ ਹੈਲੋਅਰੀਨ। ਔਰਥੋ ਹੈਲੋਅਰੀਨ, ਮੈਟਾ ਹੈਲੋਅਰੀਨ, ਪੈਰਾ ਹੈਲੋਅਰੀਨ, ਠੀਕ ਹੈ। ਇਸ ਤਰ੍ਹਾਂ ਕੰਪਾਊਂਡਸ ਚੱਲਦੇ ਪਏ ਆ। ਅਤੇ ਅੱਗੇ ਜੇ ਆਪਾਂ ਗੱਲ ਕਰੀਏ, ਇਹ ਤਾਂ ਸਿੰਪਲ ਕਲਾਸੀਫਿਕੇਸ਼ਨ ਹੋ ਗਏ, ਮੋਨੋ ਕਿਹੜੇ ਆ, ਡਾਈ ਕਿਹੜੇ ਆ। ਡਾਈ ਦੇ ਵਿੱਚ ਮੈਂ ਤੁਹਾਨੂੰ ਦੋ ਕਰਵਾਤੇ, ਜੈਮ ਡਾਈਹਲਾਈਡ ਅਤੇ ਵਿਸਿਨਲ ਡਾਈਹਲਾਈਡ, ਇਹਨੂੰ ਯਾਦ ਰੱਖਣਾ ਟ੍ਰਾਈ। ਫਿਰ ਆਪਾਂ ਹੈਲੋ ਅਰੀਨਸ ਦੇ ਵਿੱਚ ਵੀ ਇਹਨਾਂ ਸਾਰਿਆਂ ਨੂੰ ਦੇਖ ਲਿਆ ਇੱਕ ਵਾਰੀ, ਓਕੇ। ਅਤੇ ਬੇਟਾ ਨੈਕਸਟ ਆਪਾਂ ਕਰਨੀ ਹੈ ਕਲਾਸੀਫਿਕੇਸ਼ਨ ਬੇਸਡ ਅਪੋਨ ਨੇਚਰ ਆਫ ਸੀ ਐਕਸ ਬੋਂਡ, ਠੀਕ ਹੈ। ਅਤੇ ਉਹਦੀ ਹਾਈਬ੍ਰਿਡਾਈਜੇਸ਼ਨ ਕਰਨੀ ਹੈ, ਇਹਦੇ ਵਿੱਚ ਧਿਆਨ ਨਾਲ ਦੇਖ ਲੈਣਾ ਤੁਸੀਂ। ਹਾਈਬ੍ਰਿਡਾਈਜੇਸ਼ਨ ਤਿੰਨ ਤਰ੍ਹਾਂ ਦੀ ਆਪਾਂ ਕਰਨੀ ਹੈ, ਇੱਕ SP3 ਕਰਨੀ ਹੈ, SP2 ਕਰਨੀ ਹੈ, ਅਤੇ SP ਕਰਨੀ ਹੈ। ਇਹਨੂੰ ਵੀ ਦੇਖ ਲਓ, ਜਦੋਂ ਕਾਰਬਨ ਐਟਮ ਦੇ ਨਾਲ, ਕਾਰਬਨ ਐਟਮ ਦੇ ਨਾਲ ਟੋਟਲ ਚਾਰ ਚਾਰ ਐਟਮ ਜੁੜੇ ਹੋਏ ਆ, ਕਾਰਬਨ ਐਟਮ ਦੇ ਨਾਲ ਅੱਗੇ ਕਿੰਨੇ ਐਟਮ ਜੁੜੇ ਹੋਏ ਆ, ਚਾਰ, ਅਤੇ ਉਹਦੀ ਹਾਈਬ੍ਰਿਡਾਈਜੇਸ਼ਨ ਹੋਣੀ ਹੈ SP3। ਅਗਰ ਕਾਰਬਨ ਐਟਮ ਦੇ ਨਾਲ ਤਿੰਨ ਐਟਮ ਜੁੜੇ ਹੋਏ ਆ, ਅਤੇ ਉਹਦੀ ਹਾਈਬ੍ਰਿਡਾਈਜੇਸ਼ਨ ਹੋਣੀ ਹੈ SP2। ਅਗਰ ਕਾਰਬਨ ਐਟਮ ਦੇ ਨਾਲ ਦੋ ਐਟਮ ਹੋਰ ਜੁੜੇ ਹੋਏ ਆ, ਉਹਦੀ ਹਾਈਬ੍ਰਿਡਾਈਜੇਸ਼ਨ ਹੋਣੀ ਹੈ SP। ਓਕੇ, ਇਸ ਤਰ੍ਹਾਂ ਚੱਲਣਾ ਹੈ। ਅਤੇ ਫਸਟ ਆਪਾਂ ਗੱਲ ਕਰਾਂਗੇ ਕੰਪਾਊਂਡ ਕੰਟੇਨਿੰਗ, ਠੀਕ ਹੈ, ਕੰਪਾਊਂਡ ਕੰਟੇਨਿੰਗ SP3 ਹਾਈਬ੍ਰਿਡਾਈਜੇਸ਼ਨ, ਕਿ ਜਿਹੜੇ ਕੰਪਾਊਂਡ ਦੀ SP3 ਹਾਈਬ੍ਰਿਡਾਈਜੇਸ਼ਨ ਹੁੰਦੀ ਆ, ਉਹਨਾਂ ਨੂੰ ਆਪਾਂ ਕਰਨਾ ਹੈ ਧਿਆਨ ਦੇ ਨਾਲ, ਠੀਕ ਹੈ, ਕਿਵੇਂ ਚੱਲਦੀ ਆ ਉਹ ਕੰਪਾਊਂਡ। ਅਤੇ ਹੁਣ ਇਹਦੀ ਸਿੰਪਲ ਜਿਹੀ ਚੀਜ਼ ਦੇਖ ਲਓ, ਫਸਟ ਹੋ ਜਾਂਦੀ ਆ ਇਹਦੇ ਵਿੱਚ, ਜਿੱਦਾਂ ਤੁਹਾਡੇ ਕੋਲ ਇੱਕ ਕਾਰਬਨ ਐਟਮ ਆ, ਇਹਦੀ ਮੈਂ ਇੱਕ ਐਗਜ਼ਾਮਪਲ ਲਿਖ ਦਿੰਦਾ, ਹੁੰਦੀ CH3X, ਠੀਕ ਹੈ, ਜਾਂ CH3Cl ਕਹਿ ਲਓ, ਜਾਂ CH3X ਹੀ ਰੱਖ ਲਓ, ਇਹਨੂੰ CH3X ਵੀ ਲਿਖ ਸਕਦੇ। ਐਕਸ ਮਤਲਬ ਹੈਲੋਜਨ। ਹੁਣ ਦੇਖੋ ਕਿਸ ਤਰ੍ਹਾਂ ਚੱਲਣਾ, ਕਾਰਬਨ ਆ, ਉਹਦੇ ਨਾਲ ਇੱਕ ਐਕਸ ਗਰੁੱਪ ਲੱਗਾ ਹੋਇਆ, ਠੀਕ ਹੈ, ਇੱਕ ਤਾਂ ਇਹ ਪੋਸੀਬਿਲਿਟੀ ਹੋ ਸਕਦੀ ਹੈ। ਦੂਸਰੀ ਪੋਸੀਬਿਲਿਟੀ, ਆਪਾਂ ਚਾਹੇ ਇਸ ਤਰ੍ਹਾਂ ਹੋਵੇ ਚਾਹੇ ਇਸ ਤਰ੍ਹਾਂ ਹੋਵੇ, ਹੁਣ ਆਪਾਂ ਇੱਕ ਐਚ ਲਾ ਕੇ ਉਹਦੀ ਜਗ੍ਹਾ ਐਲਕਾਈਲ ਗਰੁੱਪ ਲਾ ਤਾ, ਆਰ ਮੀਨਸ ਐਲਕਾਈਲ ਗਰੁੱਪ, ਐਲਕਾਈਲ ਗਰੁੱਪ ਮਤਲਬ, ਆਰ ਮਤਲਬ ਕਿਆ ਹੁੰਦਾ, ਐਲਕਾਈਲ, ਐਲਕਾਈਲ ਗਰੁੱਪ, ਐਲਕਾਈਲ ਗਰੁੱਪ ਕਿਹੜੇ ਹੁੰਦੇ ਆ, ਆਰ ਮਤਲਬ ਹੋ ਸਕਦੀ ਹੈ CH3 ਹੋ ਸਕਦਾ, C2H5, ਮਿਥਾਈਲ, ਇਥਾਈਲ, ਪ੍ਰੋਪਾਈਲ, ਕੁਛ ਵੀ ਹੋ ਸਕਦਾ, ਠੀਕ ਹੈ, ਇਸ ਤਰ੍ਹਾਂ ਕੰਮ ਚੱਲਦਾ। ਇਹ ਤੁਹਾਡੇ ਕੋਲ ਐਕਸ, ਠੀਕ ਹੈ। ਹੁਣ ਦੇਖੋ ਇੱਕ ਕਾਰਬਨ ਐਟਮ ਦੇ ਨਾਲ ਕਿੰਨੇ ਐਟਮ ਜੁੜੇ ਹੋਏ, 1, 2, 3, 4, ਆ ਕਾਰਬਨ ਐਟਮ ਹੈ, ਇੱਕ ਐਟਮ ਜੁੜਿਆ, 2, 3 ਅਤੇ 4। ਜਦੋਂ ਇੱਕ ਕਾਰਬਨ ਐਟਮ ਦੇ ਨਾਲ ਚਾਰ ਐਟਮ ਜੁੜੇ ਹੋਏ, ਕਾਰਬਨ ਐਟਮ ਦੀ ਹਾਈਬ੍ਰਿਡਾਈਜੇਸ਼ਨ ਕਿੰਨੀ ਹੋ ਗਈ, SP3, ਠੀਕ ਹੈ। ਇਹਦੇ ਨਾਲ ਵੀ ਚਾਰ ਜੁੜੇ ਹੋਏ, ਇਹਦੀ ਵੀ SP3। ਜਦੋਂ ਇੱਕ ਕਾਰਬਨ ਐਟਮ ਨਾਲ ਸਾਰੇ ਹਾਈਡਰੋਜਨ ਲੱਗੇ ਹੋਏ ਆ, ਜਾਂ ਕਾਰਬਨ ਐਟਮ ਦੇ ਨਾਲ ਦੋ ਹਾਈਡਰੋਜਨ ਲੱਗੇ ਹੋਏ ਆ, ਤਿੰਨ ਹਾਈਡਰੋਜਨ ਲੱਗੇ ਹੋਏ ਆ, ਜਾਂ ਦੋ ਹਾਈਡਰੋਜਨ ਲੱਗੇ ਹੋਏ ਆ, ਠੀਕ ਹੈ। ਜਾਂ ਤੁਸੀਂ ਯਾਦ ਰੱਖਣਾ ਕਿ ਜਦੋਂ ਕਾਰਬਨ ਐਟਮ ਦੇ ਨਾਲ ਇੱਕ ਐਲਕਾਈਲ ਗਰੁੱਪ ਲੱਗਾ ਹੋਇਆ, ਇਹਨੂੰ ਆਪਾਂ ਬੋਲਣਾ ਪ੍ਰਾਇਮਰੀ ਐਲਕਾਈਲ ਹੈਲਾਈਡ। ਕਿਆ ਬੋਲਣਾ, ਪ੍ਰਾਇਮਰੀ ਐਲਕਾਈਲ ਹੈਲਾਈਡ, ਕਿਆ ਬੋਲਣਾ, ਪ੍ਰਾਇਮਰੀ ਐਲਕਾਈਲ ਹੈਲਾਈਡ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਲਿਖਦੇ ਹਾਂ, ਕਿਆ, ਪ੍ਰਾਇਮਰੀ ਐਲਕਾਈਲ ਹੈਲਾਈਡ। ਹੁਣ ਇਹਦੇ ਵਿੱਚ ਥੋੜ੍ਹਾ ਕੁ ਚੇਂਜ ਦੇਖ ਲਿਓ ਕਿਸ ਤਰ੍ਹਾਂ ਕੀਤਾ, ਆਰ, ਹੁਣ ਇੱਕ ਆਹ ਵਾਲੇ ਹਾਈਡਰੋਜਨ ਨੂੰ ਮੈਂ ਫਿਰ ਇੱਕ ਐਲਕਾਈਲ ਗਰੁੱਪ ਨਾਲ ਰਿਪਲੇਸ ਕਰ ਦਿੱਤਾ, ਠੀਕ ਹੈ।
ਜਦੋਂ ਹੁਣ ਦੇਖੋ ਕਾਰਬਨ ਐਟਮ ਨਾਲ ਐਟਮ ਤਾਂ ਚਾਰ ਜੁੜੇ ਹੋਏ ਆ, ਬਟ ਇਹ ਵਾਲੇ ਜਿਹੜੀ ਕਾਰਬਨ ਆ ਉਹਦੇ ਨਾਲ ਦੋ ਅਲਕਾਇਲ ਗਰੁੱਪ ਜੁੜੇ ਹੋਏ ਆ, ਆਰ ਮਤਲਬ ਅਲਕਾਇਲ ਗਰੁੱਪ। ਜਦੋਂ ਇਹਦੇ ਨਾਲ ਦੋ ਅਲਕਾਇਲ ਗਰੁੱਪ ਜੁੜੇ ਹੋਏ ਆ ਉਹਨੂੰ ਆਪਾਂ ਬੋਲਣਾ ਸੈਕੰਡਰੀ ਅਲਕਾਇਲ ਹੈਲਾਈਡ। ਕਿਆ ਬੋਲਣਾ? ਸੈਕੰਡਰੀ ਅਲਕਾਇਲ ਹੈਲਾਈਡ, ਸੈਕੰਡਰੀ ਅਲਕਾਇਲ ਹੈਲਾਈਡ, ਠੀਕ ਹੈ। ਇਹਨੂੰ ਆਪਾਂ ਲਿਖ ਸਕਦੇ ਹਾਂ 2 ਡਿਗਰੀ। 2 ਡਿਗਰੀ ਨਹੀਂ ਹੁੰਦਾ, ਜੋ ਮਰਜ਼ੀ ਬੋਲ ਲਓ, ਠੀਕ ਹੈ। ਮੈਨੂੰ ਨਿਆਣੇ ਮੇਰੇ ਤੋਂ ਪੜ੍ਹਦੇ ਸੀ, ਉਹਨਾਂ ਨੇ ਮੈਨੂੰ ਕਹਿਣਾ ਸਿਖਾ ਦਿੱਤਾ। ਅਤੇ ਜਦੋਂ ਇਹਦੇ ਨਾਲ ਤਿੰਨ ਅਲਕਾਇਲ ਗਰੁੱਪ ਜੁੜੇ ਹੋਏ ਆ, ਠੀਕ ਆ, ਹੁਣ ਦੇਖੋ ਐਟਮ ਚਾਰ ਹੀ ਆ, ਮਤਲਬ ਹਾਈਬ੍ਰਿਡਾਈਜੇਸ਼ਨ sp3 ਆ, ਬਟ ਇਹ ਵਾਲੀ ਕਾਰਬਨ ਐਟਮ ਨਾਲ ਇੱਕ ਅਲਕਾਇਲ ਗਰੁੱਪ, ਦੋ ਅਲਕਾਇਲ ਗਰੁੱਪ, ਤਿੰਨ ਅਲਕਾਇਲ ਗਰੁੱਪ ਜੁੜੇ ਹੋਏ ਆ। ਜਦੋਂ ਤਿੰਨ ਅਲਕਾਇਲ ਗਰੁੱਪ ਜੁੜੇ ਹੋਏ, ਇਹਦਾ ਆਪਾਂ ਨਾਮ ਰੱਖਣਾ ਟਰਸ਼ਰੀ ਅਲਕਾਇਲ ਹੈਲਾਈਡ। ਕਿਆ ਆਣਾ ਹੈ? ਟਰਸ਼ਰੀ ਅਲਕਾਇਲ ਹੈਲਾਈਡ। ਜਦੋਂ ਇਹ ਵਾਲੇ ਅਲਕਾਇਲ ਹੈਲਾਈਡ ਦੇ ਨਾਲ ਤਿੰਨ ਅਲਕਾਇਲ ਗਰੁੱਪ ਜੁੜ ਗਏ, ਆਪਾਂ ਇਹਦਾ ਨਾਮ ਕਿਆ ਰੱਖ ਲੈਣਾ? ਟਰਸ਼ਰੀ ਅਲਕਾਇਲ ਹੈਲਾਈਡ, ਠੀਕ ਹੈ। ਆਪਾਂ ਪੜ੍ਹਿਆ ਕੰਪਾਊਂਡ ਕੰਟੇਨਿੰਗ sp3 ਹਾਈਬ੍ਰਿਡਾਈਜੇਸ਼ਨ। sp3 ਮਤਲਬ ਕਿ ਕਾਰਬਨ ਐਟਮ ਨਾਲ ਕਿੰਨੇ ਹੋਣੇ ਚਾਹੀਦੇ ਆ? ਚਾਰ ਐਟਮ ਜੁੜੇ ਹੋਏ ਹੋਣੇ ਚਾਹੀਦੇ ਆ। ਚਾਰ ਐਟਮ ਜੁੜੇ ਹੋਏ ਸੀ, ਬਟ ਇਹਦੀ ਅੱਗੇ ਫਰਦਰ ਕਲਾਸੀਫਿਕੇਸ਼ਨ ਦੇਖ ਲਓ, ਪ੍ਰਾਇਮਰੀ, ਸੈਕੰਡਰੀ ਅਤੇ ਟਰਸ਼ਰੀ। ਪ੍ਰਾਇਮਰੀ ਕਿਹੜੇ ਆ? ਜਦੋਂ ਕਾਰਬਨ ਦੇ ਨਾਲ ਸਾਰੇ ਹਾਈਡਰੋਜਨ ਲੱਗੇ ਹੋਏ ਆ ਜਾਂ ਸਿਰਫ ਇੱਕ ਅਲਕਾਇਲ ਗਰੁੱਪ ਲੱਗਾ ਹੋਇਆ, ਉਹਨੂੰ ਆਪਾਂ ਬੋਲਦੇ ਹਾਂ ਪ੍ਰਾਇਮਰੀ ਅਲਕਾਇਲ ਹੈਲਾਈਡ। ਜਦੋਂ ਉਹਦੇ ਨਾਲ ਅੱਗੇ ਦੋ ਅਲਕਾਇਲ ਗਰੁੱਪ ਜੁੜ ਗਏ, ਉਹਨੂੰ ਬੋਲਣਾ ਸੈਕੰਡਰੀ ਅਲਕਾਇਲ ਹੈਲਾਈਡ। ਜਦੋਂ ਤਿੰਨ ਜੁੜ ਗਿਆ, ਉਹਨੂੰ ਬੋਲਣਾ ਟਰਸ਼ਰੀ ਅਲਕਾਇਲ ਹੈਲਾਈਡ, ਠੀਕ ਹੈ। ਇਸ ਤਰ੍ਹਾਂ ਚੱਲਣਾ। ਹੁਣ ਇਹਦੇ ਵਿੱਚੋਂ ਕਈ ਵਾਰੀ ਤੁਹਾਨੂੰ ਕੁਐਸਚਨ ਨਹੀਂ, ਹੁਣ ਮੈਂ ਜਿੱਦਾਂ ਇਹ ਪੁੱਛ ਲੈਂਦਾ ਹੁਣ ਜੇ ਤੁਹਾਨੂੰ ਪੁੱਛਾਂ ਕਿ ਜਿਹੜਾ ਹੈਲਾਈਡ ਲਿਖਿਆ ਹੋਇਆ ਹੈ, ਇਹ ਅਲਕਾਇਲ ਹੈਲਾਈਡ, ਇਹ ਕਿਹੜਾ ਆ, ਪ੍ਰਾਇਮਰੀ, ਸੈਕੰਡਰੀ ਜਾਂ ਟਰਸ਼ਰੀ? ਹੁਣ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਣਾ? ਸਭ ਤੋਂ ਪਹਿਲਾਂ ਤਾਂ ਕਾਰਬਨ ਦੇਖੋ, ਕਾਰਬਨ ਦੇ ਨਾਲ Cl ਜੁੜਿਆ ਹੋਇਆ, ਇਹਦੇ ਨਾਲ ਅੱਗੇ ਇੱਕ ਹਾਈਡਰੋਜਨ, ਇੱਕ ਨੀਚੇ CH3, ਇੱਕ ਇਸ ਸਾਈਡ CH2 CH3। ਹੁਣ ਆਹ ਕਾਰਬਨ ਦੇ ਨਾਲ ਇੱਕ ਤਾਂ ਆਹ ਅਲਕਾਇਲ ਚੇਨ ਲੱਗੀ ਹੋਈ ਹੈ, ਇੱਕ ਦੋ ਅਲਕਾਇਲ ਗਰੁੱਪ ਲੱਗੇ ਹੋਏ, ਦੋ ਮਤਲਬ ਕਿਹੜਾ ਹੋਊਗਾ? ਇਹ ਸੈਕੰਡਰੀ ਅਲਕਾਇਲ ਹੈਲਾਈਡ। ਇਸ ਤਰ੍ਹਾਂ ਚੱਲਣਾ ਹੈ, ਠੀਕ ਹੈ। ਅਤੇ ਉਹਦੇ ਬਾਅਦ ਵਿੱਚ ਹੁਣ ਆਪਾਂ ਇੱਕ ਹੋਰ ਟਾਈਪ ਕਰ ਲੈਂਦੇ ਹਾਂ sp3 ਹਾਈਬ੍ਰਿਡਾਈਜੇਸ਼ਨ ਦੀ, ਹੋਰ ਅਗਲੀ ਟਾਈਪ ਆ, ਉਹਨੂੰ ਆਪਾਂ ਲਿਖਾਂਗੇ ਅਲਾਈਲ ਹੈਲਾਈਡ। ਇਹ ਵੀ ਦੇਖ ਲਓ ਅਲਾਈਲ ਹੈਲਾਈਡ ਕਿਹੜੇ ਹੁੰਦੇ ਆ ਧਿਆਨ ਦੇ ਨਾਲ। ਅਲਾਈਲ ਹੈਲਾਈਡ ਜਿਹੜੇ ਅਲਾਈਲ ਹੈਲਾਈਡ ਹੁੰਦੇ ਆ ਨਾ, ਇਹਦੇ ਵਿੱਚ ਇਹ ਵਾਲੀ ਚੀਜ਼ ਹੁੰਦੀ CH2 ਡਬਲ ਬੌਂਡ CH, ਅਤੇ ਇਹਦੇ ਤੋਂ ਅੱਗੇ ਇੱਕ CH2 ਹੋਰ ਹੁੰਦਾ, ਉਹਦੇ ਨਾਲ ਐਕਸ ਜੁੜਿਆ ਹੋਇਆ ਹੁੰਦਾ। ਮਤਲਬ ਕਿ ਡਬਲ, ਜਿਹੜੀ ਕਿਹੜੀ ਕਾਰਬਨ ਦੇ ਨਾਲ ਹੈਲੋਜਨ ਲੱਗਾ ਹੋਇਆ, ਡਬਲ ਬੌਂਡ ਤੋਂ ਅੱਗੇ ਸਿੰਗਲ ਬੌਂਡ, ਫਿਰ ਸਿੰਗਲ ਬੌਂਡ ਨਾਲ ਜਿਹੜੀ ਕਾਰਬਨ ਜੁੜੀ ਹੋਈ ਹੁੰਦੀ ਆ ਉਹਦੇ ਨਾਲ ਹੈਲੋਜਨ ਐਟਮ ਲੱਗਾ ਹੋਇਆ ਆ, ਇਹ ਵਾਲੇ ਅਰੇਂਜਮੈਂਟ ਨੂੰ ਆਪਾਂ ਕਿਆ ਬੋਲਦੇ ਹਾਂ? ਅਲਾਈਲ ਹੈਲਾਈਡ। ਇਹਨੂੰ ਇਸ ਤਰ੍ਹਾਂ ਵੀ ਲਿਖ ਸਕਦੇ ਆ, ਡਬਲ ਬੌਂਡ ਇੱਧਰ ਨੀਚੇ ਕਰਕੇ ਇੱਥੇ ਐਕਸ ਜੋੜ ਦਿੰਦੇ ਆ ਜਾਂ Cl ਜੋੜ ਦਿਓ, ਠੀਕ ਹੈ। ਮਤਲਬ ਕਿ ਡਬਲ ਬੌਂਡ, ਉਹ ਤੋਂ ਬਾਅਦ 'ਚ ਸਿੰਗਲ ਬੌਂਡ, ਅੱਗੇ ਜਿਹੜੀ ਕਾਰਬਨ ਆ ਇਹਦੇ ਨਾਲ ਅੱਗੇ ਕੋਈ ਵੀ ਹੈਲੋਜਨ ਐਟਮ ਲੱਗਾ ਹੋਇਆ ਆ, ਠੀਕ ਹੈ, ਇੱਕੋ ਹੀ ਚੀਜ਼ ਆ। ਅਤੇ ਹੋਰ ਜੇ ਤੁਹਾਨੂੰ ਦੇ ਕੋਲ ਕੋਈ ਇਸ ਤਰ੍ਹਾਂ ਦਾ ਕੰਪਾਊਂਡ ਆ ਜਾਵੇ, ਹੁਣ ਦੇਖੋ ਜਾਂ ਇਹਦੇ ਇੱਧਰ ਐਕਸ ਲੱਗਾ ਹੋਵੇ ਜਾਂ ਚਾਹੇ ਇੱਧਰ ਲਾ ਦਿਓ, ਹੁਣ ਆ ਡਬਲ ਬੌਂਡ, ਉਹ ਤੋਂ ਬਾਅਦ ਸਿੰਗਲ, ਫਿਰ ਆ ਜਿਹੜੀ ਕਾਰਬਨ ਆ ਉਹਦੇ ਨਾਲ ਅੱਗੇ ਹੈਲੋਜਨ ਲੱਗਾ ਹੋਇਆ, ਇਹ ਵੀ ਕੀ ਆ, ਅਲਾਈਲ ਹੈਲਾਈਡ ਆ। ਇਹਦੇ ਵਿੱਚ ਕਿਆ ਆ, ਅਲਾਈਲ ਹੈਲਾਈਡ, ਇਹਨੂੰ ਅਲਾਈਲ ਹੈਲਾਈਡ ਨਹੀਂ ਬੋਲਾਂਗੇ ਆਪਾਂ, ਵੈਸੇ ਕਹਿ ਵੀ ਸਕਦੇ ਹਾਂ, ਮਤਲਬ ਕਿ ਡਬਲ ਬੌਂਡ ਉਹ ਤੋਂ ਬਾਅਦ ਸਿੰਗਲ ਬੌਂਡ ਕਰਕੇ ਉਹਨੂੰ ਆਪਾਂ ਅਲਾਈਲ ਬੋਲ ਦਿੰਦੇ ਹਾਂ। ਇਹ ਵੀ ਥੋੜ੍ਹੀ ਬਹੁਤੀ ਇਹਦੀ ਜਿਹੜੀ ਆ ਪੋਸੀਬਿਲਿਟੀ ਅਲਾਈਲ ਵਰਗੀ ਬਣ ਗਈ ਆ, ਬਟ ਇਹ ਅਲਾਈਲ ਹੈਲਾਈਡ ਹੈ ਨਹੀਂ ਆ, ਓਕੇ। ਅਤੇ ਫਿਰ ਆਪਾਂ ਅੱਗੇ ਗੱਲ ਕਰਾਂਗੇ, ਬੈਨਜ਼ਾਈਲ ਹੈਲਾਈਡ ਹੁੰਦੇ ਆ ਥੋੜ੍ਹੇ, ਇਹ ਮੈਂ ਤੁਹਾਨੂੰ ਨੇਮਿੰਗ ਦੇ ਵਿੱਚ ਥੋੜ੍ਹਾ ਕਲੀਅਰ ਕਰਵਾਇਆ ਹੋਇਆ, ਬੈਨਜ਼ਾਈਲ ਹੈਲਾਈਡ ਕਿਹੜੇ ਹੁੰਦੇ ਆ, ਜੇ ਤੁਸੀਂ ਉਹ ਵੀਡੀਓਜ਼ ਦੇਖੀ ਹੋਈ ਆ। ਬੈਨਜ਼ਾਈਲ ਹੈਲਾਈਡ, ਬੈਨਜ਼ਾਈਲ ਹੈਲਾਈਡ ਹੁੰਦੇ ਆ ਜਿੱਦਾਂ ਬੈਨਜ਼ੀਨ ਰਿੰਗ ਆ, ਬੈਨਜ਼ੀਨ ਰਿੰਗ ਨਾਲ ਅੱਗੇ ਕੀ ਜੁੜਿਆ ਹੋਇਆ ਆ, ਇੱਕ
CH2 ग्रुप उहदे नाल अगे कोई हैलोजन एटम जुड़िया होया है, इहनू आपां बोलदे आ बेंजाइल हैलाइड। ठीक है, जे कोई इस तरह का ये हैगा बेंजाइल हैलाइड, जे कोई इस तरह का कंपाउंड आ गया CH मतलब कि CH2 ਉਹ ਤੋਂ ਅੱਗੇ ਹੋਰ CH2 ਫਿਰ ਅੱਗੇ CL ਜੁੜਿਆ, ਇਹ ਬੈਂਜ਼ਾਈਲ ਹੈਲਾਈਡ ਨਹੀਂ ਆ, ਇਹ ਵਾਲਾ ਬੈਂਜ਼ਾਈਲ ਹੈਲਾਈਡ ਆ। ਠੀਕ ਹੈ, ਮਤਲਬ ਕਿ ਕਿਹੜੀ ਕਾਰਬ ਬੈਂਜ਼ੀਨ ਰਿੰਗ, ਉਹ ਤੋਂ ਅੱਗੇ ਇੱਕ ਕਾਰਬਨ, ਉਹਦੇ ਨਾਲ ਦੋ ਹਾਈਡਰੋਜਨ ਲੱਗੀਆਂ ਹੋਈਆਂ ਅਤੇ ਅੱਗੇ CL ਲੱਗੀ ਹੋਈ ਹੈ, ਉਹਨੂੰ ਆਪਾਂ ਬੋਲਦੇ ਹਾਂ ਬੈਂਜ਼ਾਈਲ ਹੈਲਾਈਡ। ਇਹ ਯਾਦ ਰੱਖਣਾ, ਇਹਦਾ ਨਾਮ ਕੀ ਬਣ ਗਿਆ, ਜੇ ਇੱਥੇ CL ਲੱਗਾ ਇਹਦਾ ਨਾਮ ਬਣ ਗਿਆ ਬੈਂਜ਼ਾਈਲ ਕਲੋਰਾਈਡ। ठीक है, इहदा नाम क्या बन गया बेंजाइल कलोराइड। बच्चे उहदे बाद है कंपाउंड कंटेनिंग एसपी टू हाइब्रिडाइज्ड। एसपी टू हाइब्रिडाइजेशन किहदे विच हुंदी है, इहदे विच फस्ट आ जांदी है अराइल हैलाइड। अराइल हैलाइड दे विच आ जांदा है, अराइल हैलाइड तो पता ही है एरोमैटिक कंपाउंड आ, एरोमैटिक कंपाउंड के नाल अगे की जुड़िया होया, वो अगे एक्स जुड़िया होया, इनू बोल देंगे अराइल हैलाइड। बेंजीन रिंग डायरैक्ट अगे एक्स लगा होया, उन्हों आप क्या बोलेंगे अराइल हैलाइड। हुण देखो जी ए वाली कार्बन आ, ये एक इधर कार्बन आइटम जुड़ी हुई है, एक इधर एक एक्स जुड़िया, ये तीन आइटम जुड़े हुए हैं, करके यदि हाइब्रिडाइजेशन किन्नी है, यदि हाइब्रिडाइजेशन क्या है एस पी टू आ। ठीक है, तो यदि एक होर एग्जाम्पल होंगी है विनाइल हैलाइड, नोट कर लेने। ठीक है, इंपॉर्टेंट आ काफ़ी, विनाइल हैलाइड्स किड़े होंगे आ, जे आप विनाइल हैलाइड्स की गल करिए, विनाइल हैलाइड आ जाता जिदा सी एच टू डबल बोंड सी एच, ये अगे कोई एक्स ग्रुप लगा हुआ है। हुण देखो जे आप इन ध्यान देखिए सी एच टू डबल पॉइंट सी एक्स, एक ये की लगा हुआ हाइड्रोजन, एक दो तीन आइटम जुड़े हुए है, जे तीन आइटम जुड़े हुए यदि हाइब्रिडाइजेशन क्या है एस पी टू। ठीक है, कंपाउंड्स कंटेनिंग हैलोजन कंपाउंड आप पढ़े है जिन्हों के बिच कार्बन की हाइब्रिडाइजेशन किनी है एस पी टू, एक अराइल हैलाइड है एक विनाइल हैलाइड है। ये पेपर च डायरैक्ट नहीं पुछ होंगे, इन्हों का यूज आता है। ठीक है, तो साढ़े को थर्ड रह गया लास्ट, बाकी आप नैक्सट करा वीडियो च कंपाउंड कंटेनिंग कंपाउंड्स कंटेनिंग एस पी हाइब्रिडाइज कार्बन एक्स बॉन्ड। ठीक है, कंपाउंड कंटेनिंग एस पी हाइब्रिडाइज। ठीक है, ये तुसी याद रखना है कि जिदा ये सिंपल एग्जाम्पल आती है सी ट्रिपल बोंड सी, ये अगे क्या आया एक्स, ए कार्बन है एक ये एक्स जुड़िया एक ये जुड़िया है। ठीक है, यू आप बोलते हैं हूँ एक्स मतलब हैलोजन, हूँ आ वाली कार्बन आ किन्ने एटम जुड़े हुए, एक तो दो जुड़े हुए हैं, यदि हाइब्रिडाइजेशन क्या है एस पी। ओके, यदि एग्जाम्पल एक होर लिख दें सी एच थ्री सी ट्रिपल बोंड सी बी आर। ठीक है, इन आप क्या लिख सकते हैं वन ब्रोमो प्रोपाइन, ब्रोमो प्रोपाइन इन्नी चीज़ आ जानी है वन ब्रोमो प्रोपाइन। ठीक है, देखो अच आप कर लई हैलोजन कंटेनिंग कार्बन कंपाउंड, हैलोजन कंटेनिंग कार्बन कंपाउंड। ठीक है, सिंपल जिहा बेसिक किया है। ठीक है, तो बाकी हुण आपां जिहड़ा अगे शुरू करना वो साडी हैगी आ आइसोमरिज़म, इहदी करनी है, बट आइसोमरिज़म जिहड़ी आ वो मैं टॉपिक करवाया होया है, फिर भी आपां थोड़ा क कर लवांगे नैक्सट वीडियो दे विच, ते उहदे बाद विच फिर आपां मैथड ऑफ प्रैपरेशन शुरू करांगे। ठीक है, तो अज लई इन्ना बहुत आ। ओके बेटा, थैंक यू।